धन गुरु रामदास जी, धन गुरु रामदास जी, सारी संगत प्यार नाल आखो ने जी धन बाबा दीप सिंह जी, गुरु रामदास सच्चे पातशाह जी दा, बाबा दीप सिंह साहब जी दा, संगत रूपी परिवार, बाबा दीप सिंह जी दे घर, बाबा दीप सिंह चैरिटेबल ट्रस्ट राम तीरथ रोड विखे अमृत वेले एकत्रित होया है। सारे परिवारक मैंबर अज एक दूजे नूं वधाइयां देना, अज सारी संगत एक दूजे नूं वधाइयां देना, अज बहुत वड्डा दिन है। दूसरे गुरु नानक धन गुरु अंगद साहब सच्चे पातशाह जी का पावन पवित्र गुरियाई गुरपुरब है। अज दे दिन गुरु अंगद साहब सच्चे पातशाह जी दे अंदर गुरु नानक जी ने जोत टिकाई, गुरता गद्दी बख्शिश कीती। अज दे दिन तो फिर गुरु अंगद साहब सच्चे पातशाह जिन्हां दा नाम पहले भाई लैणा जी गुरगद्दी ते विराजमान हो के अज दे दिन तो फिर अपने दर ते आउण वालियां दे मंदे लेखां नूं मिटाउणा शुरू कीता। आप गुरु नानक बने, जिहड़ा भी शरदा ते भावना दे नाल आया गुरु अंगद साहब सच्चे पातशाह जी दे कोल, उहदियां झोलियां नहीं भरियां, उहनूं झोलियां भरन वाला बना दिता। बहुत वड्डा जदेण है, आओ भावना बनाओ। गुरु ग्रंथ साहिब जी दे रूप दे विच आप प्रतख सतगुरु बैठे ने, वाहिगुरु गुरु मंत्र दे जाप दे विच जुड़िए। जिहड़ियां संगतां लाइव दे माध्यम राहीं जुड़ियां ने, जुड़ रहियां ने, लिंक तुहाडे तक पहुँच चुके है। 10-10, 15-15, 20-20 जाणियां नूं इह लिंक शेयर कर दिओ यूट्यूब दा, और उहनां नूं भी कहो अगे तों अगे लिंक शेयर करन वाले, ਤਾਂ ਜੋ ਹੋਰ ਸੰਗਤਾਂ ਗੁਰੂ ਚਰਨਾਂ ਨਾਲ ਜੁੜ ਸਕਣ। ਜਿਹੜੇ ਚੈਨਲ 'ਤੇ ਤੁਸੀਂ ਵੇਖ ਰਹੇ ਹੋ ਲਾਈਵ, ਇਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਤਾਂ ਕਰਕੇ ਮੈਂ ਬੋਲਦਾ ਵੀ ਬੜਾ ਵੱਡਾ ਪੁੰਨ ਹੈ। ਸਾਨੂੰ ਕੱਲ੍ਹ ਮੈਸੇਜ ਆਇਆ ਮਹਾਰਾਜ ਜੀ ਦੀ ਕਿਰਪਾ ਦੇ ਨਾਲ, ਕਹਿੰਦੇ ਜਦੋਂ ਅਸੀਂ ਘਰ 'ਚ ਅੰਮ੍ਰਿਤ ਵੇਲੇ ਇਹ ਸਮਾਗਮ ਲਾਉਂਦੇ ਹਾਂ, ਇਕੱਲੇ ਨਹੀਂ ਬਹਿੰਦੇ, ਟੀ ਵੀ ਦੇ ਉੱਤੇ ਕਨੈਕਟ ਕਰ ਲੈਂਦੇ ਹਾਂ, ਅਤੇ ਸਾਡਾ ਸਾਰਾ ਪਰਿਵਾਰ 8-9 ਸਰੀਰ ਨੇ, ਸਾਰੇ ਅਸੀਂ ਟੀ ਵੀ ਦੇ ਅੱਗੇ ਬਹਿ ਜਾਂਦੇ ਹਾਂ। ਇੱਦਾਂ ਕਈ ਪਰਿਵਾਰ ਦੇ ਪਰਿਵਾਰ ਪਿਤਾ ਜੀ ਦੀ ਮਿਹਰ ਦੇ ਨਾਲ ਜੁੜਦੇ ਨੇ, ਅਤੇ ਮੇਰੀ ਬੇਨਤੀ ਹੈ ਵੱਧ ਤੋਂ ਵੱਧ ਲਿੰਕ ਸ਼ੇਅਰ ਕਰੋ। ਆਓ ਬੜੇ ਪਿਆਰ 'ਚ ਵਾਹਿਗੁਰੂ ਗੁਰਮੰਤਰ ਦੇ ਜਾਪ ਦੇ ਵਿੱਚ ਜੁੜਿਓ, ਕੋਈ ਰਸਨਾ ਮਾਂਝੀ ਨਾ ਰਹੇ ਜੀ। Guru
गुर प्रसाद जप आद सच जुगाद सच है भी सच नानक हो सी सच के हो Deep.
जी मैं तेरा धन बाबा दीप सिंह जी मैं तेरा धन गुरु रामदास जी धन गुरु रामदास जी धन गुरु रामदास जी धन गुरु रामदास जी मेरे धन गुरु Done.
धन गुरु रामदास जी, धन गुरु रामदास जी। आओ बड़े प्यार से गुरु ग्रंथ साहिब दे रूप च प्रतख सतगुरु गुरु रामदास बैठे है। पिता जी दा ही उच्चारण किया होया शब्द 41 नंबर अंग गुरु ग्रंथ साहिब जी दे उत्ते दर्ज। कर मिन्नत कर जोदड़ी, मैं प्रभ मिलने का जाऊ। बड़े प्यार से तरला पायो, बड़ा वड्डा देने, बड़ा वड्डा देने साहिब सेवा लैण करियो कृपा जी। कर मिन्नत कर जोदड़ी, मैं प्रभ मिलने पीछे लाग फिरा।
सतगुर जग जीवन जग आप है नानक जल चले समाए नानक जल चले समाए कर मिन्नत कर जो Bye.
भाई लहना जी तो गुरु अंगद बना दिता केड़ा काम कीता है। मेरा भी दिल करता है मैं अपने मालक दी खुशी लवां। मेरा चित करता है जीदा मैं अखवाउना ओदियां बख्शिशां मेरी झोली च पै जाण ते कृपा दा खाता खोल के दसो तां सही मेरे अंदर चा उत्पन्न होया ओदे मिलाप दा मैनू दसो कीवें मिलां
ਕਿਹੜਾ ਕੰਮ ਕਰਾਂ ਤੇ ਭਾਈ ਲੈਣਾ ਜੀ ਕਹਿਣਗੇ ਆਪਣੇ ਜੀਵਨ ਦੇ ਵਿੱਚ ਬਸ ਇੱਕ ਕੰਮ ਕਰ ਲੈ ਜੇ ਉਹਨੂੰ ਮਿਲਣਾ ਹੀ ਭਾਈ ਲੈਣਾ ਜੀ ਦੱਸੋ ਤਾਂ ਸਹੀ ਕਿਹੜਾ ਕੰਮ ਕਰਾਂ ਕਹਿੰਦੇ ਹੋਰ ਕੁਝ ਕਰ ਨਾ ਕਰ ਬਸ ਇੱਕ ਕੰਮ ਕਰ ਲੈ ਆਪਣੇ ਗੁਰ ਪਰਮੇਸ਼ਰ ਸਾਈਂ ਦੇ ਬਚਨ ਕਮਾਉਣੇ ਸ਼ੁਰੂ ਕਰ ਦੇ ਜਦੋਂ ਤੂੰ ਗੁਰ ਪਰਮੇਸ਼ਰ ਸਾਈਂ ਦੇ ਬਚਨ ਕਮਾਉਣ ਲੱਗ ਪਏਗਾ ਨਾ ਫਿਰ ਉਹਦੇ ਨਾਲ ਤੇਰੀ ਅਭੇਦਤਾ ਹੋ ਜਾਏਗੀ ਉਹਦੇ ਚਰਨਾਂ ਨਾਲ ਇੱਕ ਮਿੱਕ ਹੋ ਜਾਏਗਾ ਫਿਰ ਤੇ ਇਉਂ ਲੱਗੇਗਾ ਜਦੋਂ ਤੂੰ ਬੋਲਦਾ ਤੂੰ ਨਹੀਂ ਬੋਲਦਾ ਤੇਰੇ ਵਿੱਚੋਂ ਉਹ ਵਰਤ ਰਿਹਾ ਖੋ ਧੰਨ ਗੁਰੂ ਰਾਮਦਾਸ ਜਿਤਨੋਂ ਵੀ ਤੂੰ ਲੰਘੇਗਾ ਏਦਾਂ ਪ੍ਰਤੀਤ ਹੋਏਗਾ ਤੈਨੂੰ ਵੀ ਤੈਨੂੰ ਮਿਲਣ ਵਾਲਿਆਂ ਨੂੰ ਵੀ ਤੈਨੂੰ ਵੇਖਣ ਵਾਲਿਆਂ ਨੂੰ ਵੀ ਕਿ ਇਹਦਾ ਚਿਹਰਾ ਤੇ ਬਸ ਉਹੋ ਹੀ ਹੈ ਜਿਵੇਂ ਦਾ ਪਹਿਲੇ ਸੀ ਪਰ ਹੁਣ ਕੁਝ ਫਰਕ ਪੈ ਗਿਆ ਫਰਕ ਕੁਝ ਹੋਰ ਨਹੀਂ ਪਿਆ ਜਿਹਦਾ ਨਾਮ ਲੈਂਦਾ ਜਿਹਦੀ ਵਡਿਆਈ ਕਰਦਾ ਉਹਦੇ ਬਚਨਾਂ ਨੂੰ ਕਮਾਉਣ ਦਾ ਸਦਕਾ ਉਹ ਇਹਦੇ ਹਿਰਦੇ ਵਿੱਚ ਹੁਣ ਵਸ ਗਿਆ ਆਖੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਸਾਰੇ ਬਚਨ ਕਮਾਏ ਕਿਸੇ ਵੀ ਬਚਨ ਤੇ ਕਿੰਤੂ ਪਰੰਤੂ ਕੀਤਾ ਹੀ ਕੋਈ ਨਹੀਂ ਜੇ ਕਿਹਾ ਲੈਣਿਆ ਸੰਗਤ ਬੜੀ ਆਈ ਦਰਖਤ ਝਾੜ ਮਠਿਆਈਆਂ ਡਿੱਗਣਗੀਆਂ ਕਈ ਕਹਿੰਦੇ ਜੀ ਦਰਖਤਾਂ ਤੋਂ ਮਠਿਆਈਆਂ ਕਿਵੇਂ ਡਿੱਗ ਸਕਦੀਆਂ ਗੁਰੂ ਅੰਗਦ ਸਾਹਿਬ ਭਾਈ ਲੈਣਾ ਜੀ ਵੀ ਦਰਖਤ ਦੇ ਉੱਪਰ ਚੜ ਗਏ ਉਹਨੂੰ ਹਿਲਾਉਣਾ ਕਈਆਂ ਨੇ ਉਦੋਂ ਵੀ ਕਿਹਾ ਉਹ ਲੈਣਿਆ ਦਰਖਤਾਂ ਨੂੰ ਮਠਿਆਈਆਂ ਥੋੜੀ ਲੱਗਦੀਆਂ ਤੂੰ ਝੱਲਾ ਹੋ ਗਿਆ ਦਰਖਤ ਦੇ ਉੱਤੇ ਚੜ ਗਿਆ ਤੇ ਭਾਈ ਲੈਣਾ ਜੀ ਪਤਾ ਕੀ ਕਹਿੰਦੇ ਕਹਿੰਦੇ ਮੇਰਾ ਤੇ ਕੰਮ ਹੈ ਗੁਰੂ ਦੇ ਬਚਨ ਮੰਨਣੇ ਮਠਿਆਈਆਂ ਡਿੱਗਣੀਆਂ ਨਾ ਡਿੱਗਣੀਆਂ ਤੇ ਗੁਰੂ ਨਾਨਕ ਦੀ ਮੌਜ ਹੈ ਮੈਂ ਤੇ ਦਰਖਤ ਦੇ ਉੱਤੇ ਚੜ ਕੇ ਹਿਲਾਉਣਾ ਹੈ ਦਰਖਤ ਮਠਿਆਈਆਂ ਡਿੱਗੇ ਨਾ ਡਿੱਗੇ ਉਹਦੀ ਮਰਜ਼ੀ ਫਿਰ ਡਿੱਗਣੀਆਂ ਵੀ ਜੇ ਕਿਹਾ ਨਾ ਲੈਣਿਆ ਆ ਚਿੱਕੜ ਦੇ ਵਿੱਚ ਕੌਲਾ ਡਿੱਗਿਆ ਕੱਢ ਲਿਆ ਬਾਬਾ ਸ਼੍ਰੀ ਚੰਦ ਜੀ ਬਾਬਾ ਲਖਮੀ ਦਾਸ ਜੀ ਨੂੰ ਵੀ ਕਿਹਾ ਉਹਨਾਂ ਮਨਾ ਕਰਤਾ ਜੀ ਲੰਗਰ ਵਿੱਚ ਬਥੇਰੇ ਕੌਲੇ ਨੇ ਆ ਚਿੱਕੜ ਚ ਡਿੱਗਿਆ ਇਹਨੂੰ ਕੱਢਣਾ ਕਿਉਂ ਕੱਪੜੇ ਮੈਲੇ ਹੋਣਗੇ ਪਰ ਭਾਈ ਲੈਣਾ ਜੀ ਉਸ ਵੇਲੇ ਚਿੱਕੜ ਦੇ ਵਿੱਚ ਮਾਰੀ ਸ਼ਾਲ ਮਾਲਕ ਦਾ ਬਚਨ ਮੰਨ ਕੇ ਜਦੋਂ ਕੌਲਾ ਕੱਢਿਆ ਗੁਰੂ ਨਾਨਕ ਕਹਿੰਦੇ ਜਿਵੇਂ ਤੂੰ ਇਹ ਚਿੱਕੜ ਦੇ ਵਿੱਚੋਂ ਕੌਲਾ ਕੱਢਿਆ ਨਾ ਸਮਾਂ ਆਏਗਾ ਜਿਨ੍ਹਾਂ ਦੇ ਹਿਰਦੇ ਦੇ ਉੱਤੇ ਪਾਪਾਂ ਦਾ ਚਿੱਕੜ ਹੋਏਗਾ ਨਾ ਜਦੋਂ ਤੇਰੇ ਦੀਦਾਰ ਕਰਨਗੇ ਉਹਨਾਂ ਦੇ ਪਾਪਾਂ ਦੇ ਚਿੱਕੜ ਵੀ ਦੂਰ ਹੋਣਗੇ ਸਾਰੇ ਬਚਨ ਕਮਾਏ ਨੇ ਗੁਰੂ ਅੰਗਦ ਸਾਹਿਬ ਨੇ ਕਿਸੇ ਵੀ ਬਚਨ ਤੇ ਕਿੰਤੂ ਪਰੰਤੂ ਨਹੀਂ ਕੀਤਾ ਸਭ ਬਚਨ ਕਮਾਏ ਅੱਜ ਉਹ ਏਡਾ ਵੱਡਾ ਦਿਹਾੜਾ ਹੈ ਤੇ ਮੇਰੀ ਬੇਨਤੀ ਅੱਜ ਪਿਤਾ ਜੀ ਦਾ ਕੋਈ ਨਾ ਕੋਈ ਬਚਨ ਕਮਾਉਣ ਦਾ ਕਿਣਕਾ ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚੋਂ ਲੈ ਕੇ ਜਾਏ ਸਾਰੇ ਬਚਨ ਤੇ ਇੱਕੋ ਵਾਰੀ ਆਪਾਂ ਮੰਨ ਨਹੀਂ ਸਕਦੇ ਉਹ ਇੱਕ ਬਚਨ ਪੱਕਾ ਹੀ ਗੰਢ ਦੇ ਕੇ ਬਣ ਲਓ ਮੈਂ ਕਹਿੰਦਾ ਹੀ ਬਣ ਲਓ ਪਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆ ਅੰਮ੍ਰਿਤ ਵੇਲਾ ਸੰਭਾਲ ਲਓ ਰੋਜ਼ ਦਾ ਸੰਭਾਲ ਲਓ ਉਹ ਨਹੀਂ ਇਹ ਬਚਨ ਮੰਨ ਸਕਦੇ ਰੋਜ਼ ਕਦੀ ਕਦਾਈ ਜਦੋਂ ਸੰਗਤ ਦਾ ਇਹ ਮੇਲਾ ਲੱਗਦਾ ਉਦੋਂ ਸਾਂਭ ਲਓ ਸਾਂਭੋ ਪਿਆਰੇ ਉਹ ਆਹੀ ਬਚਨ ਸਾਂਭ ਲਓ ਬਿਨ ਭਾਗਾ ਸਤ ਸੰਗ ਨਾ ਲੱਭੇ ਬਿਨ ਸੰਗਤ ਮੈਲ ਕਿ ਜੋ ਮਰਜ਼ੀ ਹੋ ਜੇ ਜਿੱਥੇ ਵੀ ਕਥਾ ਕੀਰਤਨ ਦਾ ਦੀਵਾਨ ਹੋਣਾ ਮੈਂ ਸੰਗਤ ਵਿੱਚ ਪਹੁੰਚ ਹੀ ਜਾਣਾ ਹੈ ਆਹ ਬਚਨ ਹੀ ਸਾਂਭ ਲਓ ਕੋਈ ਬਚਨ ਸਾਂਭ ਲਓ ਅੱਜ ਗੁਰੂ ਅੰਗਦ ਸਾਹਿਬ ਫਿਰ ਬੜੇ ਖੁਸ਼ ਹੋਣਗੇ ਤੂੰ ਮੇਰਾ ਗੁਰਤਾ ਗੱਦੀ ਦਿਵਸ ਮਨਾਇਆ ਕੱਲਾ ਗੱਲੀ ਬੱਤੀ ਨਹੀਂ ਮਨਾਇਆ ਤੂੰ ਮੇਰੇ ਬਚਨ ਨੂੰ ਵੀ ਕਮਾਉਣਾ ਸ਼ੁਰੂ ਕਰਤਾ ਹੈ ਅੱਜ ਬਹੁਤ ਵੱਡਾ ਦਿਨ ਹੈ ਗੁਰੂ ਦਾ ਕੋਈ ਬਚਨ ਕਮਾਈਏ ਗੁਰੂ ਕਿਰਪਾ ਕਰੇ ਕੀਰਤਨ ਦੀ ਸਮਾਪਤੀ ਕਰ ਰਹੇ ਹਾਂ ਬੇਨਤੀ ਹੈ ਕਿ ਜੋ ਸੇਵਾਵਾਂ ਦੇ ਕਾਰਜ ਚੱਲ ਰਹੇ ਸੰਗਤ ਨੂੰ ਭਲੀ ਭਾਂਤ ਪਤਾ ਹੈ ਬਾਂਹ ਫੜੀ ਜੇ ਅੱਗੇ ਵੀ ਫੜ ਕੇ ਰੱਖਿਓ ਅਗਲੀ ਬੇਨਤੀ 22 ਤੇ 23 ਤਰੀਕ ਨੂੰ ਵੀ ਅੰਮ੍ਰਿਤ ਵੇੜਾ ਇੱਥੇ ਰੱਖਿਆ ਦੋ ਦਿਨ 18-19 ਆਪਾਂ ਉਲਾਸਨਗਰ ਦੋ ਦਿਨ ਪ੍ਰੋਗਰਾਮ ਕਰਨਾ ਮਹਾਰਾਸ਼ਟਰ ਦੇ ਇਲਾਕੇ 'ਚ 20 ਤਰੀਕ ਦਾ ਕੌਲਸਾ ਸਾਹਿਬ ਹੈ 22-23 ਦਾ ਅੰਮ੍ਰਿਤ ਵੇਲਾ ਫਿਰ ਇੱਥੇ ਹੋਏਗਾ 4-5 24 ਦਾ ਫਿਰ ਪਟਿਆਲੇ ਅਤੇ 26-27 ਫਿਰ ਇੱਥੇ 26 ਦਾ 12-2 ਹੁੰਦਾ ਪਤਾ ਹੀ ਹੈ 27 ਦਾ ਚੁਪਹਿਰਾ ਅਤੇ ਇਹ 2 ਤਰੀਕ ਦੀ ਵਿਸ਼ੇਸ਼ ਬੇਨਤੀ 2 ਅਕਤੂਬਰ ਜੋ ਦੁਪਹਿਰੀ 12-2 ਸਮਾਂ ਰੱਖਿਆ ਬੀਬੀ ਕੌਲਾਂ ਜੀ ਭਲਾਈ ਕੇਂਦਰ ਸਵੇਰੇ ਹੀ ਪ੍ਰੋਗਰਾਮ ਸ਼ੁਰੂ ਹੋ ਜਾਣਾ ਪਰ 12-2 ਅਸੀਂ ਵੀ ਅਤੇ ਮਹਾਂਪੁਰਸ਼ਾਂ ਨੇ ਵੀ ਦਰਸ਼ਨ ਕਰਨੇ
ਉਹਦੇ 'ਚ ਖਾਸ ਬੇਨਤੀ ਸਭ ਨੇ ਪਹੁੰਚਣਾ ਹੀ ਗੈਰ ਹਾਜ਼ਰੀ ਨਹੀਂ ਅਤੇ ਉਹਦੇ 'ਚ ਇੱਕ ਉਪਰਾਲਾ ਹੋਰ ਕਰ ਰਹੇ ਹਾਂ ਪਿਤਾ ਜੀ ਸੇਵਾ ਲੈਣ ਜਿਨ੍ਹਾਂ ਦੇ ਬੱਚੇ ਛੋਟੇ ਨੇ ਦਸਤਾਰ ਸਜਾਉਣ ਦੀ ਅਜੇ ਰਸਮ ਨਹੀਂ ਹੋਈ ਦਸਤਾਰਬੰਦੀ ਦੀ ਸਾਰੇ ਬੱਚਿਆਂ ਦੀ ਉਸ ਦਿਨ ਦਸਤਾਰਬੰਦੀ ਵੀ ਦਸਤਾਰ ਸਜਾਉਣ ਦੀ ਰਸਮ ਵੀ ਕੀਤੀ ਜਾਏਗੀ ਜਿਹੜੇ ਤੁਸੀਂ ਲਾਈਵ ਸੁਣ ਰਹੇ ਹੋ ਦਸਤਾਰਾਂ ਨਾਲ ਲੈ ਕੇ ਆਉਣੀਆਂ ਨੇ ਕੇਸਰੀ ਰੰਗ ਦੀਆਂ ਪੂਣੀ ਕਰਾ ਕੇ ਦਸਤਾਰਾਂ ਨਾਲ ਲੈ ਕੇ ਆਇਓ ਪੰਜਾਹ ਬੱਚੇ ਹੋ ਜਾਣ ਚਾਲੀ ਹੋ ਜਾਣ ਸੌ ਹੋ ਜਾਣ ਜਿੰਨੇ ਵੀ ਹੋ ਜਾਣਗੇ ਪਿਤਾ ਜੀ ਦੀ ਮਿਹਰ ਦੇ ਨਾਲ ਪਰਿਵਾਰਾਂ ਸਮੇਤ ਆਇਓ ਉਹ ਨਜ਼ਾਰਾ ਵੇਖਣ ਯੋਗ ਹੋਏਗਾ ਇਹ ਅੱਜ ਮੇਰੇ ਅੰਦਰ ਇਹ ਫੁਰਨਾ ਬਣਿਆ ਮੈਂ ਅਨਾਊਂਸ ਕਰਤਾ ਮਹਾਂਪੁਰਸ਼ਾਂ ਨੂੰ ਅਜੇ ਮੈਂ ਕਹਾਂਗਾ ਸਵੇਰੇ ਮਹਾਰਾਜ ਜੀ ਦੀ ਮਿਹਰ ਨਾਲ ਇਹ ਮੇਰੀ ਬੇਨਤੀ ਹੈ ਸਾਰੇ ਪਰਿਵਾਰਾਂ ਸਮੇਤ ਪਹੁੰਚਿਓ ਜਿਨ੍ਹਾਂ ਦੇ ਬੱਚਿਆਂ ਦੀ ਅਜੇ ਦਸਤਾਰ ਸਜਾਉਣ ਦੀ ਰਸਮ ਨਹੀਂ ਹੋਈ ਦਸਤਾਰਬੰਦੀ ਵੀ 2 ਅਕਤੂਬਰ ਨੂੰ ਪਿਤਾ ਜੀ ਦੀ ਮਿਹਰ ਦੇ ਨਾਲ ਕੀਤੀ ਜਾਏਗੀ 11 ਵਜੇ ਸਭ ਨੇ ਪਹੁੰਚਣਾ ਹੱਦ 2:30-3 ਵਜੇ ਤੱਕ ਸਾਰੀ ਸਮਾਪਤੀ ਹੋ ਜਾਣੀ ਅਤੇ ਸਮਾਂ ਕੱਢ ਕੇ ਸਭ ਨੇ ਦਰਸ਼ਨ 2 ਅਕਤੂਬਰ ਨੂੰ ਬੀਬੀ ਕੌਲਾਂ ਜੀ ਭਲਾਈ ਕੇਂਦਰ ਵਿਖੇ ਦੇਣੇ ਹੀ ਦੇਣੇ ਨੇ ਇਹ ਬੇਨਤੀ ਪ੍ਰਵਾਨ ਗੁਰੂ ਮਿਹਰ ਕਰੇ ਬਖਸ਼ਿਸ਼ ਕਰੇ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਰਾਮਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ ਸਤਸੰਗ ਜੀ ਬੇਨਤੀ ਹੈ 20 ਤਰੀਕ ਆ ਰਹੀ ਜੋ ਮਹੀਨਾਵਾਰੀ ਸ਼ੁਕਰਾਨਾ ਸਮਾਗਮ ਗੁਰਦੁਆਰਾ ਬੀਬੀ ਕੌਲਾਂ ਜੀ ਕੌਲਸਰ ਸਾਹਿਬ ਵਿਖੇ ਹੁੰਦਾ ਹੈ 8 ਤੋਂ ਰਾਤ 10 ਵਜੇ ਤੱਕ ਮੈਂ ਸਾਰੇ ਪਰਿਵਾਰਕ ਮੈਂਬਰਾਂ ਨੂੰ ਸਨੇਮਰ ਬੇਨਤੀ ਕਰਦਾ ਬੜਾ ਪਿਆਰਾ ਸਥਾਨ ਹੈ ਬੜਾ ਰਮਣੀਕ ਸਥਾਨ ਹੈ ਜਿਸ ਸਥਾਨ 'ਤੇ ਬਹਿ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਸਾਈਂ ਮਾਤਾ ਕੌਲਾਂ ਜੀ ਆਪ ਪ੍ਰਤੱਖ ਬਹਿ ਕੇ ਸਾਡੀਆਂ ਝੋਲੀਆਂ ਭਰਦੇ ਨੇ ਸਾਡੀਆਂ ਅਰਦਾਸਾਂ ਨੂੰ ਮੰਨਦੇ ਨੇ ਆਪਣੇ ਪੁੱਠੇ ਕਰਮ ਸਿੱਧੇ ਕਰਵਾਉਣ ਦਾ ਵਕਤ ਹੈ ਸਾਰੇ ਪਰਿਵਾਰਕ ਮੈਂਬਰਾਂ ਦੇ ਚਰਨਾਂ 'ਚ ਬੇਨਤੀ ਸਾਰੇ ਰੁਝੇਵਿਆਂ ਨੂੰ ਛੱਡ ਕੇ ਜੋ ਪਿਤਾ ਜੀ ਨੇ ਮਹੀਨੇ ਵਿੱਚ ਸਾਡੇ 'ਤੇ ਬਖਸ਼ਿਸ਼ਾਂ ਕੀਤੀਆਂ ਨੇ ਉਹਨਾਂ ਦਾ ਸ਼ੁਕਰਾਨਾ ਕਰਨ ਦਾ ਸਮਾਂ ਹੈ ਆਓ ਸਾਰੇ ਮਿਲ ਕੇ 20 ਤਰੀਕ ਨੂੰ ਰਾਤੀਂ 8 ਤੋਂ 10 ਬੀਬੀ ਕੌਲਾਂ ਜੀ ਦੇ ਗੁਰਦੁਆਰੇ ਜੋ ਬਾਬਾ ਅਟਲ ਰਾਏ ਸਾਹਿਬ ਦੇ ਬਿਲਕੁਲ ਨਾਲ ਹੈ ਦਰਬਾਰ ਸਾਹਿਬ ਤੋਂ ਪੈਦਲ 2-3 ਮਿੰਟ ਦਾ ਰਾਹ ਹੈ ਉਸ ਅਸਥਾਨ 'ਤੇ ਪਹੁੰਚ ਕੇ ਪਿਤਾ ਜੀ ਦੇ ਸ਼ੁਕਰਾਨੇ ਕਰੀਏ ਔਰ ਇਹ ਸਾਰਾ ਪ੍ਰੋਗਰਾਮ ਸਾਡੇ ਯੂਟਿਊਬ ਚੈਨਲ 'ਤੇ ਫੇਸਬੁੱਕ ਪੇਜ ਦੇ ਉੱਤੇ ਲਾਈਵ ਦਿਖਾਇਆ ਜਾਏਗਾ ਇਹ ਮੈਸੇਜ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤਾਂ ਜੋ ਹੋਰ ਸੰਗਤਾਂ ਲਾਹਾ ਪ੍ਰਾਪਤ ਕਰ ਸਕਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ